अस्सलाम वालेकुम नाज़रीन, ਤੁਸੀਂ ਸਮਝੋਗੇ ਕਿ ਮੈਂ ਮੰਗਣ ਆਇਆ। ਮੈਂ ਮੰਗਣ ਨਹੀਂ ਆਇਆ, ਸਾਡੀ ਮਜਬੂਰੀ ਹੈ। ਅਸੀਂ ਜਿਹੜੀ ਫੁੱਫੋ ਨੂੰ ਗੱਡੀ ਦਿੱਤੀ ਸੀ, ਉਹ ਗੱਡੀ ਦੇ ਟਾਇਰ ਹੋ ਗਿਆ ਖਰਾਬ, ਤੇ ਲਿਹਾਜ਼ਾ ਮੈਂ ਤੁਹਾਨੂੰ ਸਾਰਿਆਂ ਅੱਗੇ ਇਹ ਰਿਕਵੈਸਟ, ਇਹ ਇਲਤਮਾਸ, ਇਹ ਅਪੀਲ ਕਰਨਾ ਕਿ ਅਸੀਂ ਉਹ ਗੱਡੀ ਦੇ ਟਾਇਰ ਪਵਾਉਣੇ ਨੇ, ਤੇ ਸਾਡੇ ਕੋਲ ਇੰਨੇ ਪੈਸੇ ਨਹੀਂ ਦੇ ਕੇ ਅਸੀਂ ਗੱਡੀ ਦੇ ਟਾਇਰ ਪਵਾ ਲਈਏ। ਜਿਹੜੀ ਉਹ ਫੁੱਫੋ ਨੂੰ ਗੱਡੀ ਦਿੱਤੀ ਹੈ, ਉਹ ਗੱਡੀ 12.5 ਕਰੋੜ ਆਵਾਮ ਦੀ ਗੱਡੀ ਦੇ ਨਾਲ ਉਸ ਗੱਡੀ ਦਾ ਪਹੀਆ ਮੁਨਸਲਿਕ ਹੈ। ਜੇ ਫੁੱਫੋ ਦੀ ਗੱਡੀ ਨਾ ਚੱਲੀ ਤੇ ਫਿਰ 12.5 ਕਰੋੜ ਆਵਾਮ ਦੀ ਗੱਡੀ ਵੀ ਨਹੀਂ ਚੱਲਣੀ।